أعوذ بالله من الشيطان الرجيم بسم الله الرحمن الرحيم اللهم كن لوليك الحجة ابن الحسن صلواتك عليه وعلى أبيه في هذه الساعة وفي كل ساعة وليا وحافظا وقائدا وناصرا ودليلا وعينا حتى تسكنه أرضك طوعا وتمتعه فيها طويلا یا رب محمد و آل محمد صلی علی محمد و آل محمد وعجل فرج آل محمد یا کاشف الکربی عن وجه الحسین علیہ السلام اکشف کربی و کرب المومنین بحق اخیک الحسین عجل ولیک الفرج الہی آمین اللہم عجل ولیک الفرج الہی آمین اللہم جل ولیک الفرج الہی امین حب علی رحمت اللہ بغض علی لعنت اللہ بے شمار صلوات بجماعت تلاوت فرماو علی محمد دی زوات مقدسات نہیں اجتماع کثیر ہے صلوات بڑی ڈلی ہے باواز بلند صلوات تلاوت فرماو اپنے اپنے بیماران دی شفا واسطے صلوات بلند تر تلاوت فرماؤ ساڑے وارث حقیقی دے ظہور اور سلامتی واسطے بلند تر صلوات تلاوت فرماؤ اللہم صلی علی محمد و آل محمد ماشاءاللہ دعا ہے مولا کائنات و ڈٹرایا بانیان دا پر خلوص احتمام میں جے حقیر سے ناشید بنی اندی نوکری خلاق عالم اپنے پاک دربارج قبول اور منظور فرمان دے نہیں انجھ نہیں اے صفیدہ مت کو بندہ زمجھے جو بس خالی دریاں وچھی ہیں علمین دے وچھ کھلوتا ہیں صرف خالی دریاں یا صفہ نہیں ہیں اے فرشیدہ باب قبولیت دے این قریب ترین جگہ ہے تے قبولیت دبوے دے اتے بے کے جڑا بندہ سوالی تے غرض مند ہو کے آمین نہ کے پھر مالکہ نو پتہ ہوندے جو شاید اس نو غرض نہیں ہے لہذا جڑا غرض لے کے بیٹھے آمین باوز بلندہ کھے میرے کریم اللہ بے نیاز بادشاہ بے حق محمد و آل محمد مالک اللہ بیمار مومنین نو صحت کلی عطا فرما بے نیاز بادشاہ بانیان دے رزق بخت اور عزت اضافہ فرما میرا کریم اللہ پاک ذکر دی عزت دا واسطہ حاضرین دے شرع مقاصد نو اپنے اندر بارچ مستجاب فرما مالک اللہ کسی علی و ولی اللہ پڑھنا لینو انشاءاللہ کسی کمینے دا محتاج نہ فرما لکھاں تے کروڑا دعاوان دی عظیم التجا کرن لگا آمین سارے باوز بلندہ کے اس دور دی اہم ترین دعا میرے کریم اللہ بینی عزبات شاہ پرشوف زمانے ابتلا دا دور ہے مالک اللہ اس نازک دوری سڑے وارث حقیقی دا جل ظہور فرما ازگون گرنو سرکار ولی اللہ سر بادشاہ مندے نوکرہ شمار فرما ایک سلوات ایڈی سونی پڑو باضابطہ نماز شروع ہو جاوے اللہ صلی اللہ اجازہ جناب بلہ تو دی بابا جی مالک تو نو صدا بادشاہت فرما لو بغیر کسی انتظار دے میرا دل عشق دے نماز شروع کریے ایک سطر میں توڑی جوڑی جو رکھن لگا اس سطر پڑھ کے میں مندازہ ہو جائے گا جو کتنے وقت اچھ میں نماز نو پائے تکمیل تک پہنچا ہوں بڑا نقصان ہوتا ہے جہاں میں بغض حیدر سے سمجھ آوے تو بولیا جے تھوڑا جا میں نے پتہ لگی جے سنن دے مزاج اچھ بیٹھے ہو بڑا نقصان ہوتا ہے جہاں میں بغض حیدر سے سطر میں دو دفعہ دہرا لئیے کچھ بندے بالکل چپ کر کے سن دے پین میں مطمئن نہ پھر بھی جو توجہ تو ہے نا تو جنہ بندیاں زبان ہلا لئیے مہربانی ہیں انہوں دی میں دو دفعہ کیا جو بڑا نقصان ہوتا ہے جہان میں بغض حیدر سے کوئی بندہ سوال میرے دے کر سکتا ہے غلام بازد بھی تو آکھا بڑا نقصان ہوتا ہے کنہ کے نقصان ہو جاندہ ہے لو میں سطر توڑے حوالے کرن لگا ہر بندہ نیتر کے سامنے آجے گا کس بندے میرے نال ٹورنا ہے بڑا نقصان ہوتا ہے جہاں میں بغض حیدر سے علی کی دشمنی چہروں کی رونق چھین لیتی ہے شاباش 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 بسم اللہ کرام صدقے جاؤں بسم اللہ کرام
या अली या अली बिस्मिल्लाह करा तुहाड़ियां जिंदगियां हुण मैं ते आखां वे ना ना भाई मैं ते महसूस करदा पिया पता नहीं शायद बोलदे नहीं बंदे इस इलाके च नहीं सोहना मिजाज तुहाडा बन गया। चलो मैं एक सत्र होर मजीद तुहाडी झोली च रख देना ताकि मेरा दिल है मैं कसीदे दे दा थोड़ा जिहा करीब हो जावां जी तुहाडे मिजाज नूं वेख के। एक सत्र होर रखना चाहना इसे अंदाज दी बुग़्ज़े अली ने इतना गुनहगार कर दिया। बुग़्ज़े अली ने इतना गुनहगार कर दिया किन्ना गुनहगार कर दिता है वो कोई हद ते वे दसा हद इशारा करन लगा मैं। बुग़्ज़े अली ने इतना गुनहगार कर दिया सजदों ने साथ देने से इनकार कर दिया। शाबाश शाबाश बिस्मिल्लाह करा आले मोहम्मद तुहानू सलामत रखन अल्लाह अकबर या रसूल अल्लाह या अली जिंदाबाद मुर्दाबाद अल्लाहुम्मा सल्ली अला मोहम्मद आले मोहम्मद तुहानू सलामत रखन। मेरी पाक मौजमा जोलियां भर के खैरात अता फरमावन। अच्छा जी बुग़्ज़े अली ने इतना गुनहगार कर दिया सजदों ने साथ देने से बोलो इनकार कर दिया। एक सत्र बड़ी कीमती आखन लगा जी इस मिजाज तो थोड़ा जहा हट के। है घर में जा नमाज भी फर्श अदा भी है। इस सत्र पढ़ के सर मैं वेखना है जो मैं किस मिजाज का जनाब नु कसीदा सुनाऊ। है घर में जा नमाज भी फर्श अदा भी है। फिर आखन लगा है घर में जा नमाज भी फर्श अदा भी है। उस जरफ दियाँ इंज करके दो हाथों नाल मैं जुतियाँ ते सलाम करके जावांगा जोड़ा बंदा अगली सतर की मैंने दुआ की सूरत कीमत दे देगा। है घर में जा नमाज भी फर्श अदा भी है एक काबा ख्याल है एक करबला भी है। शाबाश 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 बिस्मिल्लाह करा सदके जावा तुहाडियां जिंदगियां हुण जी बिस्मिल्लाह करा। है घर में जा नमाज भी फर्श अदा भी है एक काबा ख्याल है एक करबला भी है। किन्नी क दाद दोगे और किन्नी क दुआ फरमाओगे। अगली सत्र एडी कीमती मैं आखन लगा है घर में जा नमाज भी फर्श अदा भी है एक काबा ख्याल है एक करबला भी है। और देखें कहां उतरती हैं कुरान की आयतें काबा भी है जमीन पे दरे सैयदा भी है। शाबाश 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 या अली अली सलामत रहो आले मोहम्मद तो सदा बात शाद फरमा में कमाल करता है जी बेशक कादा दिले मोमन में जलाल करता है। अली का नाम सिर्फ मत लीजिए यही तो नाम है जो रिज़्क़ को बहाल करता है। ठीक हो गया चार भी ठीक हो गया। एक सलवात बड़ी सुनी पढ़ो बाबा दे बुलंद ना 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 एडी मठी सलवात नहीं सलवात जिम्मे पढ़न का हक है। मैं बड़ी सुनी जी गल थोड़े बारे लो बिला तौजी बगैर इंतजार दे अज मेरा दिल है। मैं अक्सर ज्यादातर बाबा जी कसीदे जिस वेले आगाज करा तो एक उर्दू जबान का कसीदा पहले पढ़दा तो अज एक पंजाबी सत्र मेरे सामने आ गई है तो मेरा दिल मैं यही थोड़ी जोड़ी च रखता जावा। एक सलवात एडी सोहनी पढ़ो मेरा दिल है सोहनी जी सत्र थोड़े हवाले मुल पै गया इजाजत है
ਦਸੀਏ ਕਿੱਥੇ ਮੁੱਲ ਪਿਆ ਹੈ ਗਿਆ ਮੰਨਣ ਦਾ ਮੁੱਲ ਪੈ ਗਿਆ ਮੰਨਣ ਦਾ ਮੁੱਲ ਪੈ ਗਿਆ ਮੋਮਨ ਜਿਸ ਨੂੰ ਕਬਰ ਚ ਆਇਆ ਦੇਸ ਪਰਾਏ ਚਿਹਰਾ ਪਾ ਕੇ ਅਮੀਰ ਦਾ ਦਿਸਿਆ ਮਰਨ ਦਾ ਮੁੱਲ ਪੈ ਗਿਆ ਆ ਬਾਤ ਹੈ ਮਾਲਕ ਅੱਲਾ ਤੁਹਾਡੇ ਤੇ ਰਾਜ਼ੀ ਹੋਣ ਮੰਨਣ ਦਾ ਮੁੱਲ ਪੈ ਗਿਆ ਮੋਮਨ ਜਿਸ ਦਮ ਕਬਰ ਚ ਆਇਆ ਦੇਸ ਪਰਾਏ ਚਿਹਰਾ ਪਾ ਕਮੀਰ ਦਾ ਦਿਸਿਆ ਮਰਨ ਦਾ ਮੁੱਲ ਪੈ ਗਿਆ ਸਲਾਮਤ ਰਹੋ ਤੁਹਾਡੀਆਂ ਜ਼ਿੰਦਗੀਆਂ ਹੋਣ ਚਲੋ ਕਿਤੇ ਹੋਰ ਵੇਖੀਏ ਤਾਰੀਖੀ ਇਤਬਾਰ ਨਾਲ ਕਿਤੇ ਹੋਰ ਵੀ ਮੁੱਲ ਪਿਆ ਹਾਂ ਇੱਕ ਜਗ੍ਹਾ ਤੇ ਹੋਰ ਵੀ ਮੁੱਲ ਪਿਆ ਤਵੱਜੋ ਮੈਂ ਇਸ਼ਾਰਾ ਕਰਨ ਲੱਗਾ ਜ਼ਿਆਦਾ ਵਜ਼ਾਹਤ ਮੈਂ ਨਹੀਂ ਕਰਦੀ ਕਿੱਥੇ ਮਦੀਨਾ ਤੇ ਕਿੱਥੇ ਮਦਾਇਨ ਜਿਹੜੇ ਬੰਦੇ ਵਿੱਚ ਨੇ ਉਹਨਾਂ ਲੁਤਫ ਲੈ ਲੈਣਾ ਜਨਾਬ ਸਲਮਾਨ ਮੁਹੰਮਦੀ ਦਾ ਬਜ਼ਾਹਿਰ ਆਖਰੀ ਵਕਤ ਠੀਕ ਹੈ ਜਨਾਬ ਜਨਾਬ ਸਲਮਾਨ ਪਾਕ ਦਾ ਆਖਰੀ ਬਜ਼ਾਹਿਰ ਵਕਤ ਮਲਕਲ ਮੌਤ ਦਰਵਾਜ਼ੇ ਤੇ ਮੰਨਣ ਦਾ ਮੁੱਲ ਪੈ ਗਿਆ ਬੇਟਾ ਖਾਮੋਸ਼ ਬਿਲਕੁਲ ਮੇਰੇ ਪਾਸ ਇੱਧਰ ਦੇਖਿਆ ਮੰਨਣ ਦਾ ਮੁੱਲ ਪੈ ਗਿਆ ਜਨਾਬ ਸਲਮਾਨ ਦਾ ਬਜ਼ਾਹਿਰ ਆਖਰੀ ਵਕਤ ਮਲਕਲ ਮੌਤ ਦਰਵਾਜ਼ੇ ਤੇ ਪਹਿਲਾ ਕਦਮ ਮਲਕਲ ਮੌਤ ਦਾ ਅੰਦਰ ਆਇਆ ਨਾ ਜਨਾਬ ਸਲਮਾਨ ਇੰਝ ਕਰਕੇ ਵੇਖਿਆ ਫਰਮਾਇਆ ਅਜੇ ਠਹਿਰ ਜਾ ਅਜੇ ਆਵੀਂ ਨਹੀਂ ਅਜੇ ਮੇਰੇ ਵਾਰਸ ਨਹੀਂ ਆਏ ਸਦਕੇ ਜਾਵਾਂ ਮੰਨਣ ਦਾ ਮੁੱਲ ਪੈ ਗਿਆ ਰੁਕ ਗਿਆ ਥੋੜ੍ਹੀ ਦੇਰ ਬਾਅਦ ਫਿਰ ਮਲਕਲ ਮੌਤ ਕੋਸ਼ਿਸ਼ ਕੀਤੀ ਕਦਮ ਅੱਗੇ ਵਧਾਵਾਂ ਜਨਾਬ ਸਲਮਾਨ ਫਿਰ ਹੱਥ ਇੰਜ ਹੱਥ ਚ ਫਰਮਾਇਆ ਤੈਨੂੰ ਪਹਿਲੇ ਆਖਿਆ ਤਰਾ ਇੱਕ ਮਿੰਟ ਰੁਕ ਜਾ ਅਜੇ ਵਾਰਸ ਨਹੀਂ ਆਏ ਵਾਰਸਾਂ ਨੂੰ ਆਵਣ ਦੇ ਹਾਂ ਬਿਸਮਿਲ੍ਲਾ ਕਰਾਂ ਇੱਕ ਲਫ਼ਜ਼ ਆਖਣ ਲੱਗਾ ਮੈਂ ਅਤੇ ਅਕੀਦੇ ਵਾਲਿਆਂ ਬੰਦਿਆਂ ਬੋਲਣਾ ਸੋਚਣ ਵਾਲਿਆਂ ਵਾਸਤੇ ਤਾਂ ਨਾ ਮੈਂ ਪੜ੍ਹਦਾ ਅਤੇ ਨਾ ਮੈਂ ਉਹਨਾਂ ਨੂੰ ਦਾਦ ਉਹਨਾਂ ਦੀ ਮੰਗਦਾ ਜਿਸ ਵੇਲੇ ਤੀਜੀ ਦਫ਼ਾ ਕਦਮ ਵਧਾਇਆ ਨਾ ਮਲਕਲ ਮੌਤ ਅਤੇ ਜਨਾਬ ਸਲਮਾਨ ਅਲੀ ਨੇ ਇਤਨਾ ਗੁਨਹਗਾਰ ਕਰ ਲਿਆ ਕਿੰਨਾ ਗੁਨਾਹਗਾਰ ਕਰ ਦਿੱਤਾ ਹੈ ਉਹ ਕੋਈ ਹੱਦ ਤੇ ਨਹੀਂ ਦੱਸਾਂ ਹੱਥ ਇਸ਼ਾਰਾ ਕਰਨ ਲੱਗਾ ਮੈਂ ਬੋਜ਼ੇ ਅਲੀ ਨੇ ਇਤਨਾ ਗੁਨਹਗਾਰ ਕਰ ਦਿਆ ਸਜਦੋਂ ਨੇ ਸਾਥ ਦੇਣੇ ਸੇ ਇਨਕਾਰ ਕਰ ਦਿਆ ਸ਼ਾਬਾਸ਼ ਸ਼ਾਬਾਸ਼ ਯਾ ਰਸੂਲ ਅੱਲਾਹ ہے گھر میں جا نماز بھی فرش ادا بھی ہے اس طرح پڑھ کے ذرا میں دیکھنا ہے جو میں کس مزاج دا جناب نے قصیدہ سناؤں ہے گھر میں جا نماز بھی فرش ادا بھی ہے ہے گھر میں جا نماز بھی فرش ادا بھی ہے اس ظرف دیاں انج کر کے دوواں ہتھاں نال میں جتیاں دے سلام کر کے جاواں گا ਜਿਹੜਾ ਬੰਦਾ ਅਗਲੀ ਸਦਰ ਦੀ ਮੈਨੂੰ ਦੁਆ ਦੀ ਜ਼ਰੂਰਤ ਵਿੱਚ ਕੀਮਤ ਦੇ ਦੇਵੇਗਾ ਹੈ ਘਰ ਮੈਂ ਜਾ ਨਮਾਜ਼ ਵੀ ਫਰਸ਼ੇ ਅਦਾ ਵੀ ਹੈ ਇੱਕ ਕਾਬਾ ਖਿਆਲ ਹੈ ਇੱਕ ਕਰਬਲਾ ਵੀ ਹੈ ਸ਼ਾਬਾਸ਼ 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 ਬਿਸਮਿਲ੍ਲਾ ਕਰਾਂ ਸਦਕੇ ਜਾਵਾਂ ਤੁਹਾਡੀਆਂ ਜ਼ਿੰਦਗੀਆਂ ਜੇ ਬਿਸਮਿਲ੍ਲਾ ਕਰਾਂ ਹੈ ਘਰ ਮੈਂ ਜਾ ਨਮਾਜ਼ ਵੀ ਫਰਸ਼ੇ ਅਦਾ ਵੀ ਹੈ ਇੱਕ ਕਾਬਾ ਖਿਆਲ ਹੈ ਇੱਕ ਕਰਬਲਾ ਵੀ ਹੈ ਕਿੰਨੀ ਕਿਤਾਬ ਦਿਓਗੇ ਔਰ ਕਿੰਨੀ ਕੁ ਦੁਆ ਫਰਮਾਓਗੇ ਅਗਲੀ ਸਦਰ ਇੱਡੀ ਕੀਮਤੀ ਮੈਂ ਆਖਣ ਲੱਗਾ ਹੈ ਘਰ ਮੈਂ ਜਾ ਨਮਾਜ਼ ਵੀ ਫਰਸ਼ ਅਦਾ ਵੀ ਹੈ ਇੱਕ ਕਾਬਾ ਖਿਆਲ ਹੈ ਇੱਕ ਕਰਬਲਾ ਵੀ ਹੈ ਔਰ ਦੇਖੇ ਕਹਾਂ ਉਤਰਤੀ ਹੈ ਕੁਰਾਨ ਕੀ ਆਯਤੇ ਕਾਬਾ ਵੀ ਹੈ ਜ਼ਮੀਨ ਪੇ ਦਰੇ ਸਹੀ ਅਦਾ ਵੀ ਹੈ ਸ਼ਾਬਾਸ਼ ਸ਼ਾਬਾਸ਼ ਕਮਾਲ ਕਰਤਾ ਹੈ ਪੈਦਾ ਦਿਲੇ ਮੋਮਨ ਮੈਂ ਜਲਾਲ ਕਰਤਾ ਹੈ ਅਲੀ ਕਾ ਨਾਮ ਚਰਚਾ ਮਤ ਦੀਜੀਏ ਯਹੀ ਕਾ ਨਾਮ ਹੈ ਜਰੂਰਤ ਕੋ ਬਹਾਲ ਕਰਤਾ ਹੈ ਨਾਰਾ
ایک سلوات بڑی سونی پڑھو بابا دے دوران مل پہ گیا منن دا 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 مل پہ گیا مل پہ گیا منن دا مل پہ گیا منن دا مل پہ گیا منن دا مل پہ گیا مومن جسدوں سلامت رہو زندگیاں چلو کتنے اور ویکھیے تاریخی اعتبار نال کتنے اور بھی مل پے ہاں ایک جگہ تے اور بھی مل پی ہے توجہ میں اشارہ کرن لگا زیادہ وضاحت میں نہیں کرتی کتھے مدینہ تے کتھے مدائن جڑے بندے بیچنے انہوں نے سجا رہنا ہے جناب سلمان محمدی دا بظاہر آخری وقت ٹھیک ہے جناب جناب سلمان پاک دا آخری بظاہر وقت ملک الموت دروازے تے منن دا مول پہ گیا بیٹا میرے پاس منن دا مول پہ گیا جناب سلمان دا بظاہر آخری وقت ملک الموت دروازے تھے پہلا قدم ملک الموت اندر آیا جناب سلمان نے نہیں کر کے دیکھا فرمایا جن اجے ٹھہر جا اجے امی نہیں اجے میرے وارث نہیں آئے صحیح جا منن دا مول پہ گیا رک گیا تھوڑی دیر بات کر ملک الموت کوشش کی تھی قدم اگے بڑھاؤ جناب سلمان پھر ہاتھ میں فرمایا تین پہلے اکھے درائی کہ منٹ رک جا جی وارث نہیں آئے وارث رواں والے ہاں بسم اللہ کرو ایک لفظ آخر لگا میں تے عقیدے والے بندے بولنا ہے سوچنے والے اس تے نہ میں پڑھدا تے نہ میں انہاں داد انہاں دی مگدا جس ویلے تریجی دفعہ قدم بدایا نا ملک الموت تے جناب سلمان بابا جی انج کر کے ویکھن جناب سلمان ویکھ کے فرمایا ملک الموت دے پاس جناب سلمان ویکھ کے تینوں چوکھی دل دی ہے جے اتنی جلدی ہے ایڈا کال ہے ایڈی تیری جلدی ہے تے پھر آ میری روح قبض کر لے علی باپ سا دے اون تے میں بغیر روح دے اٹھ کے سلام نہ کراں میں علی نو منیا ہی نہیں ਦੀਵਾਨ ਬਿਸਮਿਲ੍ਲਾ ਕਰਾਂ ਮੰਨਣ ਦਾ ਮੁੱਲ ਪੈ ਗਿਆ ਬਸ ਮੁਕਾ ਦਿੱਤੀ ਗੱਲ ਪਾਕ ਅਮੀਰੇ ਕਾਇਨਾਤ ਅਲੀ ਬਾਦਸ਼ਾਹ ਤਸ਼ਰੀਫ ਲਾਏ ਬਸ ਮੈਂ ਸ਼ੇਰ ਸੁਣਨ ਲੱਗਾ ਜਨਾਬ ਸਲਮਾਨ ਦਾ ਸਭ ਝੋਲੀ ਜਨਾਬ ਸਲਮਾਨ ਮੁਸਕਰਾਏ ਅਲੀ ਬਾਦਸ਼ਾਹ ਫਰਮਾ ਸਲਮਾਨ ਇਹਦੀ ਸੋਹਣੀ ਮੁਸਕਰਾਹਟ ਤੇਰੇ ਚਿਹਰੇ ਤੇ ਆਦਮ ਮੌਲਾ ਸੁਲੇਮਾਨ ਅਲੈਹਿ ਸਲਾਮ ਦੀ ਮੌਤ ਦਾ ਅੱਲਾ ਦੇ ਨਬੀ ਦੀ ਮੌਤ ਦਾ ਵਕਤ ਕਰੀਬ ਜਾਏ ਉਹ ਮੈਨੂੰ ਯਾਦ ਆ ਗਿਆ ਪਾਕ ਅਮੀਰੇ ਕਾਇਨਾਤ ਫਰਮਾ ਸਲਮਾਨ اس ویلے تیری موت دا وقت قریب ہے تو سلیمان نبی دی موت دا وقت کیوں یاد کیتا ہے جناب سلمان مسکرائے آدن مولا جس ویلے سلیمان علیہ السلام دی موت دا وقت قریب آیا نا پھر وہ پوڑیاں تو لمبے پے آن ایک پیر اتلی پوڑی تے ایک تلوی تے موت دا وقت آ گیا ملک الموت آخیا بس اللہ دے نبی ہو اتھے ہی
ਮੌਤ ਦਾ ਵਕਤ ਇੱਥੇ ਉਹਨਾਂ ਆਖਿਆ ਮੈਨੂੰ ਇਹਨਾਂ ਤੇ ਵਕਤ ਦੇ ਰਿਹਾ ਤੇਰੀ ਦੀ ਦੇਖਿਆ ਤੇਰੀ ਸਾਇਆ ਨੇ ਲੱਖ ਬਿਸਮਿਲਾ ਸਾਡੇ ਵੇੜੇ ਆ ਅਸਾਂ ਪਲਕਾਂ ਫਰਸ਼ ਬਣਾਇਆ ਨੇ ਸਲਾਮਤ ਰਹੋ ਜ਼ਿੰਦਗੀਆਂ ਆਵਣ ਮਾਲਕ ਅੱਲਾ ਤੁਹਾਡੇ ਤੇ ਰਾਜ਼ੀ ਆਵਣ ਇੱਕ ਸ਼ੇਰ ਪੜਨ ਲੱਗਾ ਜਨਾਬ ਅਗਰ ਇਹ ਸ਼ੇਰ ਵਸੂਲ ਹੋ ਗਿਆ ਤੇ ਫਿਰ ਅਗਲਾ ਸ਼ੇਰ ਪੜ ਦਿਆਂਗੇ ਐ ਸ਼ਾਹ ਜ਼ਮਾਨ ਮੇਰਾ ਬਾਰਵਾਂ ਚੰਨ ਤੇਰੀ ਦੀਦ ਅੱਖੀਆਂ ਤਰਸਾਈਆਂ ਨੇ ਵੇਖਿਆ ਮੇਰੇ ਪਾਸੇ ਲੱਖ ਬਿਸਮਿਲਾ ਸਾਡੇ ਵਿਹੜੇ ਆ ਮੌਲਾ ਅਸਾਂ ਪਲਕਾਂ ਫਰਸ਼ ਬਣਾਈਆਂ ਨੇ ਸਲਾਮਤ ਰਹੋ ਤੁਹਾਡੀਆਂ ਜ਼ਿੰਦਗੀਆਂ ਆਵਣ ਮੈਂ ਹੱਥ ਜੋੜੇ ਨੂੰ ਤਵੱਜੋ ਕਰਿਆ ਜੀ ਆਖਰੀ ਇੱਕੋ ਸ਼ੇਰ ਮੈਂ ਪੜਨ ਲੱਗਾ ਇਹਦੇ ਤੇ ਤਵੱਜੋ ਦੇ ਦਿਆ ਜੇ ਬਸ ਅਸਾਂ ਪਲਕਾਂ ਫਰਸ਼ ਬਣਾਈਆਂ ਨੇ ਮੈਂ ਹੱਥ ਜੋੜੇ ਨੂੰ ਮੈਂ ਆਖਿਆ ਮੌਲਾ ਹੁਣ ਦੁਸ਼ਮਣ ਸਾਡੇ ਵਿਹੜੇ 'ਤੇ ਆ ਗਏ ਸਾਡੇ ਬੂਹੇ ਤੱਕ ਪਹੁੰਚ ਗਏ ਨੇ ਸਾਡੀਆਂ ਮਸਜਿਦਾਂ ਦੇ ਮਸੱਲੇ ਰੰਗੀਨ ਹੋ ਗਏ ਮੌਲਾ ਸਾਡੇ ਜਲੂਸਾਂ 'ਤੇ ਹਮਲੇ ਸਾਡੇ ਮਾਤਮੀਆਂ 'ਤੇ ਹਮਲੇ ਮੌਲਾ ਫਰਮਾਇਆ ਗੁਲਾਮ ਬਾ ਸਦਫੀ ਮੇਰੇ ਦੁਸ਼ਮਣ ਨੂੰ ਆਖ ਮੇਰਾ ਜ਼ਹੂਰ ਬਿਲਕੁਲ ਕਰੀਬ ਹੈ ਮੈਂ ਹੱਥ ਜੋੜੇ ਨੇ ਮੈਂ ਆਖਿਆ ਮੌਲਾ ਜੇ ਦੁਸ਼ਮਣ ਪੁੱਛੇ ਕਿੰਨਾ ਕਰੀਬ ਹੈ ਮੌਲਾ ਕੋਈ ਨਿਸ਼ਾਨ ਨਹੀਂ ਦਸਾਓ ਪਲਕਾਂ ਫਰਸ਼ ਬਣਾਈਆਂ ਨੇ ਮੌਲਾ ਫਰਮਾ ਰਹੇ ਨੇ ਗੁਲਾਮ ਬਾ ਸਦਫੀ ਮੇਰੇ ਦੁਸ਼ਮਣ ਨੂੰ ਆਖ ਮੇਰੇ ਦੁਸ਼ਮਣ ਨੂੰ ਇਤਲਾ ਦੇ ਮੇਰਾ ਇਹ ਪੈਗਾਮ ਸੁਣਾ ਦੇ ਮੇਰੇ ਦੁਸ਼ਮਣ ਨੂੰ ਇਤਲਾ ਦੇ ਕਿਹੜਾ ਮੇਰਾ ਇਹ ਪੈਗਾਮ ਸੁਣਾ ਦੇ ਨਹੀਂ ਚੱਲਣੇ ਜ਼ੋਰ ਜਫਾ ਦੇ ਹੁਣ ਖੈਰ ਮਨਾ ਅਸਾਂ ਆਵਣ ਲਈ ਰਾਹਵਾਰ ਤੇ ਜ਼ੀਨਾ ਪਾਇਆ ਨੇ ਸ਼ਬੀ ਪਾਕ ਸ਼ਬੀ ਜ਼ੁਲਜਨਾ ਨਹੀਂ ਉਹ ਜਨਰੇਟਰ ਲੱਗਦੇ ਆ ਸਾਹ ਤੇ ਸਾਡੇ ਵਾਲਾ ਕੰਮ ਹੋ ਜਾਏਗਾ ਸਾਗ ਵੀ ਜਾਣੇ ਨਾ ਡਿਊਟੀ ਨੂੰ ਚਾਰ ਹੋ ਗਏ ਨੇ ਬਸ ਤੁਸੀਂ ਸ਼ਬੀ ਪਾਕ ਲੈ ਆਓ ਸਾਹਮਣੇ ਮੈਨੂੰ ਕਹੋ ਦਰਵਾਜ਼ੇ ਤੇ ਲੈ ਆਓ ਦੋ ਜੁਮਲੇ ਆਖਾਂਗੇ ਲਾਈਟ ਤੋਂ ਬਗੈਰ ਨਹੀਂ ਮੇਰਾ ਪਿਆ ਮਿਹਰਬਾਨੀ ਵੈਨ ਕਰ ਲਓ ਸਲਾਮਤ ਰਹੋ ਆਲੇ ਮੁਹੰਮਦ ਤੁਹਾਨੂੰ ਵਸਤਾ ਰੱਖਣ ਬਸ ਮੁਕਾਉਣੀ ਹੈ ਸ਼ਰੀਫ ਲਾਗ ਬੋਲੇ ਜ਼ਿਆਦਾ ਨਹੀਂ ਦੋ ਜਾਂ ਚਾਰ ਮਿੰਟ ਬਸ ਠੀਕ ਹੈ ਦੋ ਜਾਂ ਚਾਰ ਮਿੰਟ ਇੱਕ ਵੈਨ ਕਰਨਾ ਚਾਹੁੰਦਾ ਅਜ਼ਾਦਾਰ ਬੈਠਿਓ ਮੇਰੇ ਸਾਹਮਣੇ ਮੁਕਾਉਣੀ ਬੈਠਿਓ ਇੱਕ ਲਫ਼ਜ਼ ਮੈਂ ਆਖਣ ਲੱਗਾ ਇਸ ਲਫ਼ਜ਼ ਨਾਲ ਮੇਰੇ ਹਿੱਸੇ ਦੀ ਇਸ ਨਮਾਜ਼ ਦਾ ਹਿੱਸਾ ਸ਼ੁਰੂ ਹੋ ਜਾਏਗਾ ਬਾਈ ਬੈਠ ਜਾਓ ਹੁਣ ਮਿਹਰਬਾਨੀ ਬਜ਼ੁਰਗੋ ਬਹਿ ਜਾਓ ਕਾਫੀ ਹੋ ਗਿਆ ਬਸ ਜਿਸਨੇ ਬੈਠੇ ਹੋ ਕੋਸ਼ਿਸ਼ ਕਰਿਆ ਜੇ ਜੋ ਇੱਕ ਦਫ਼ਾ ਇੱਕ ਹਾਈਕ ਇਤਨੀ ਉੱਚੀ ਹੋ ਜਾਏ ਜੋ ਪਰਦੇ 'ਚ ਬੈਠੀ ਸੈਣ ਰਾਜ਼ੀ ਹੋ ਜਾਣ ਤੁਹਾਡੀ ਸਾਏ ਦੀ ਗਵਾਹ ਬਣ ਜਾਣ ਚਿੱਟਾ ਡੀਆਂ ਜੱਡਾਂ ਲੁੱਟੀ ਗਈ ਹੈ ਅਲੀ ਦੀ ਧੀ ਕਰਬਲਾ ਦੇ ਜੰਗਲਾਂ 'ਚ ਬਿਸਮਿਲਾ ਕਰਾਂ ਅਜ਼ੀਮ ਇਜਤਮਾਏ ਚਲੋ ਮੈਂ ਇੱਕ ਲਫ਼ਜ਼ ਆ ਕੇ ਅਤੇ ਫਿਰ ਮਸਾਹਿਬ ਦਾ ਹਿੱਸਾ ਸ਼ੁਰੂ ਕਰਾਂਗਾ ਕੁਝ ਬੰਦੇ ਐਸੇ ਹੁੰਦੇ ਨੇ ਜਿਹੜੇ ਅੱਜ ਦਿਨ ਅਸੀਂ ਸਫ਼ ਤੇ ਬਹਿੰਦੇ ਹਾਂ ਮਸਾਹਿਬ ਸੁਣਦੇ ਹਾਂ ਲੇਕਿਨ ਸਾਡੀ ਅੱਖ ਵਸਦੀ ਨਹੀਂ ਅਸੀਂ ਰੋ ਨਹੀਂ ਸਕਦੇ ਉਹਦਾ ਮਤਲਬ ਇਹ ਨਹੀਂ ਜੋ ਅਸੀਂ ਮੰਨਤਾਦਾਰ ਨਹੀਂ ਮੁਹਿੱਬ ਵੀ ਹਾਂ ਅਜ਼ਾਦਾਰ ਵੀ ਹਾਂ ਮਾਤਮੀ ਵੀ ਹਾਂ ਲੇਕਿਨ ਪਤਾ ਨਹੀਂ ਕਿਉਂ ਸਫ਼ ਤੇ ਬਹਿੰਦੇ ਹਾਂ ਅਤੇ ਸਾਡੀ ਹਾਏ ਨਹੀਂ ਨਿਕਲਦੀ ਸਾਡੀਆਂ ਅੱਖਾਂ ਨਹੀਂ ਵਸਦੀਆਂ ਚਲੋ ਅਗਰ ਇਜਾਜ਼ਤ ਦਿੰਦੇ ਹੋ ਹੱਥ ਬੰਧਿਆ ਤਾਂ ਵੇਖਿਆ ਜੇ ਇੱਕ ਮੈਂ ਤੁਹਾਨੂੰ ਅਮਲ ਦੱਸਣ ਲੱਗਾ ਇਹ ਕਰਕੇ ਵੇਖਿਆ ਜੇ ਬੜੇ ਮੁਕਾਣੀਆਂ ਅਜ਼ਮਾਇਆ ਅਤੇ ਉਹਨਾਂ ਫਿਰ ਦੁਆ ਵੀ ਕੀਤੀ ਬਈ ਛੋੜ ਦੇ ਇਸਨੂੰ ਛੋੜ ਦਿਓ ਮਸਾਇਬ ਵਿੱਚ ਨਾ ਵੀਰ ਡਿਸਟਰਬ ਕਰ ਖੇਡਣਾ ਇਸ ਨਾਲ ਬਸ ਠੀਕ ਹੈ ਛੋੜ ਦੇ ਇੱਥੇ ਰਹਿਣ ਦਿਓ ਜਿਹੜਾ ਬੰਦਾ ਦੇ ਜੋ ਸਫ਼ ਤੇ ਬਹਿ ਕੇ ਮੈਨੂੰ ਰੋਣ ਨਹੀਂ ਆਉਂਦਾ ਥੋੜ੍ਹੀ ਜਿਹੀ ਆਵਾਜ਼ ਜ਼ਿਆਦਾ ਕਰਦੇ ਬਸ ਦੋ ਵੈਣ ਮੈਂ ਕਰ ਦੇਣ ਅੱਜ ਜਿਸ ਵੇਲੇ ਮਜਲਿਸ ਤਮਾਮ ਹੋਵੇ ਨਾ ਮਜਲਿਸ ਮੁੱਕੇ ਆਪਣੇ ਘਰ ਜਾ ਕੇ ਕਿਸੇ ਵੱਖਰੇ ਕਮਰੇ ਦੇ ਵਿੱਚ ਦਰਵਾਜ਼ਾ ਬੰਦ ਕਰਿਆ ਜੇ ਔਰ ਕੋਸ਼ਿਸ਼ ਕਰਿਆ ਜੇ ਉਸ ਕਮਰੇ 'ਚ ਖਲੋ ਕੇ ਨਾ ਇਕੱਲਿਆਂ ਅਤੇ ਇੱਕ ਘੰਟਾ ਆਪਣੇ ਹੱਥ ਇਹ ਇੱਥੇ ਰੱਖਿਆ ਜੇ ਇੰਝ ਸਦਕੇ ਜਾਵਾਂ ਬਈ ਵਾਕਈ ਯਕੀਨ ਅਦਾਦਾਰੋ
ਤੁਹਾਡੀ ਹਾਏ ਏਡੀ ਸੋਹਣੀ ਨਿਕਲੀ ਹੈ, ਕੁਝ ਬੰਦੇ ਬਾਕੀ ਬਚ ਗਏ, ਚਲੋ ਕੋਸ਼ਿਸ਼ ਕਰਦੇ ਅਗਲੇ ਬੰਦੇ 'ਚ, ਅਗਲੇ ਸਤਰ 'ਚ ਹਰ ਕਿਸੇ ਦੀ ਹਾਏ ਨਿਕਲ ਆਵੇ। ਇੱਕ ਘੰਟਾ ਕੋਸ਼ਿਸ਼ ਕਰਨੀ ਹੈ, ਆਪਣੇ ਹੱਥ ਇਹ ਇੱਥੇ ਇੰਜ ਇੰਜ ਰੱਖਣੇ। ਇਹ ਗੱਲ ਮੈਂ ਇੱਕ ਜਗ੍ਹਾ 'ਤੇ ਕੀਤੀ, ਇੱਕ ਸੈਯਦਜ਼ਾਦਾ ਰੋਂਦਾ ਉੱਠਿਆ, ਉਸ ਕਹਿੰਦਾ ਗੁਲਾਮ ਬਾ ਸਰਫੀ, ਇਹ ਜਿਹੜਾ ਤੁਸੀਂ ਆਖਿਆ ਨਾ ਘੰਟਾ ਹੱਥ ਇੱਥੇ ਰੱਖਣੇ, ਉਹਨਾਂ ਆਖਿਆ ਬੜਾ ਹੌਸਲੇ ਵਾਲੇ ਅਤੇ ਜਵਾਨ ਹੋਵੇ ਨਾ, ਅਤੇ ਅੱਧੇ ਘੰਟੇ ਦੇ ਬਾਅਦ ਉਹਦੇ ਬਾਜ਼ੂ ਸੁੰਨ ਹੋ ਜਾਂਦੇ ਨੇ, ਅਤੇ ਉਹ ਇੱਥੇ ਹੱਥ ਰੱਖਣ ਦੇ ਲਾਇਕ ਨਹੀਂ ਹੁੰਦਾ, ਇਹ ਪੱਠੇ ਉਹਦੇ ਛਿੱਕੇ ਜਾਂਦੇ ਨੇ, ਅਤੇ ਬੰਦਾ ਇੰਝ ਲੱਗਦਾ ਤਕਲੀਫ ਸ਼ੁਰੂ ਹੋ ਗਈ ਹੈ। ਮੈਂ ਕਿਹਾ ਫਿਰ ਸਾਡੇ ਰੋਣ 'ਤੇ ਅੱਲਾ ਜਾਣੇ ਲੋਕ ਇਤਰਾਜ਼ ਕਿਉਂ ਕਰਦੇ ਨੇ, ਜਿਹੜਾ ਬੜਾ ਜਵਾਨ ਅਤੇ ਹੌਸਲੇ ਵਾਲਾ ਬੰਦਾ ਹੋ ਕੇ ਇੱਕ ਘੰਟਾ ਆਪਣੀ ਮਰਜ਼ੀ ਨਾਲ ਆਪਣੇ ਘਰ ਇੱਥੇ ਹੱਥ ਨਹੀਂ ਰੱਖ ਸਕਦਾ। ਮੇਰੇ ਕੁਰਾਨ 'ਤੇ ਦੋ ਹੱਥ ਨਹੀਂ, ਦੋ ਮਹੀਨੇ ਅਲੀ ਦੀਆਂ ਦੀਆਂ ਦੇ ਹੱਥ ਇੰਝ ਰਹੇ ਨਹੀਂ। ਸਦਕੇ ਜਾਵਾਂ ਸਦਕੇ ਜਾਵਾਂ, ਦੋ ਮਹੀਨੇ ਜਾਂ ਪੌਣੇ ਦੋ ਮਹੀਨੇ ਕਮ ਅਜ਼ ਕਮ ਕੁਰਾਨ ਦੀਆਂ ਆਇਤਾਂ ਦੇ ਹੱਥ ਇੰਝ ਬੱਧੇ ਰਹੇ ਨੇ, ਬਸ ਜ਼ਿਆਦਾ ਨਹੀਂ। ਅਗਰ ਤੁਹਾਡਾ ਇੱਕ ਆਂਸੂ ਆ ਜਾਏ, ਸ਼ਾਇਦ ਇੱਥੇ ਮੈਂ ਤਮਾਮ ਕਰ ਦਿਆਂਗਾ। ਜਿਤਨੇ ਮੁਕਾਉਣੀ ਹੋ ਜਿਤਨੇ ਅਜ਼ਾਦਾਰ ਹੋ। ਮੈਂ ਇੱਕ ਵੈਣ ਕਰਨ ਲੱਗਾ, ਬਜ਼ੁਰਗਾਂ ਦਾ ਇੱਕ ਵੈਣ ਹੈ, ਚਲੋ ਤੁਹਾਡੀ ਝੋਲੀ 'ਚ ਰੱਖਦੇ ਹਾਂ, ਮੈਂ ਵੇਖਦਾ ਜੋ ਕਿਤਨੇ ਇੱਕ ਅਜ਼ਾਦਾਰ ਹਾਏ ਕਰ ਸਕਦੇ ਨੇ। ਬੇਟਾ ਮੇਰੇ ਪੁੱਤਰ ਹੁਣ ਸ਼ਾਬਾਸ਼ ਬੈਠ ਜਾਓ ਤੁਸੀਂ, ਸ਼ਾਬਾਸ਼ ਆਪ ਜੀ, ਮੌਲਾ ਤੁਹਾਨੂੰ ਥੱਤੀ ਹਵਾ ਨਾ ਲੱਗੇ, ਇਹ ਸਾਡੀ ਕੌਮ ਦਾ ਰੋਸ਼ਨ ਮੁਸਤਕਬਿਲ ਹੈ, ਇਹ ਸਾਡੇ ਆਉਣ ਵਾਲਾ ਕੱਲ੍ਹ ਹੈ। ਬਾਲ ਬੇਸ਼ੱਕ ਛੋਟੇ ਨੇ, ਲੇਕਿਨ ਇਹ ਇਹਨਾਂ ਨੂੰ ਪਤਾ ਹੈ ਜੋ ਸ਼ੀਆਂ ਦਾ ਨੁਕਸਾਨ ਕਿਹੜਾ ਹੋਏ। ਇਹ ਸਫ਼ 'ਤੇ ਬਹਿ ਕੇ ਇਹ ਖੇਡਣ ਨਹੀਂ ਆਏ, ਸਫ਼ 'ਤੇ ਬਹਿ ਕੇ ਇਹ ਮਾਸੂਮਾਂ ਸੈਣ ਦੇ ਤਮਾਚਿਆਂ ਨੂੰ ਰੋਣ ਆਏ ਨੇ। ਹਾਂ, ਇਹ ਸਫ਼ 'ਤੇ ਬਹਿ ਕੇ ਅਤੇ ਅਕਬਰ ਦੇ ਗਰੀਬ ਬਾਬੇ ਨੂੰ ਪੁੱਤਰਾਂ ਮੋਏ ਹੁਸੈਨ ਨੂੰ ਰੋਣ ਆਏ ਨੇ। ਮੈਂ ਕਦੇ ਇਹਨਾਂ ਬੱਚਿਆਂ ਨੂੰ ਨਹੀਂ, ਮੈਂ ਨਾਰਾਜ਼ ਨਹੀਂ ਹੋਇਆ, ਜੇ ਵਿੱਚੋਂ ਤੁਰ ਕੇ ਵੀ ਆਉਣ 'ਤੇ ਕੁਝ ਨਹੀਂ ਹੁੰਦਾ। ਮੈਂ ਕੌਣ ਹੁੰਦਾ, ਪਤਾ ਨਹੀਂ ਦੋ ਜਹਾਨਾਂ ਦੀ ਸੈਣ ਨੂੰ ਕਿਤਨੇ ਪਿਆਰੇ ਨੇ ਬੱਚੇ। ਹਾਂ, ਸੈਣ ਕਿਤਨੀਆਂ ਦੁਆਵਾਂ ਕਰਦੇ ਨੇ ਇਹਨਾਂ ਵਾਸਤੇ, ਜੋ ਆਏ ਤਾਂ ਰੋਵਣ ਇੰਨਾ, ਆਏ ਤਾਂ ਸਫ਼ਤ ਇੰਨਾ। ਚਲੋ ਅਜ਼ਾਦਾਰ ਬੈਠੇ ਹੋ, ਜੇ ਤੁਹਾਡਾ ਮਿਜ਼ਾਜ ਬਣ ਗਿਆ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਇੱਕ ਮੈਂ ਵੈਣ ਕਰਾਂ ਜੀ, ਇੱਕ ਬਜ਼ੁਰਗਾਂ ਦਾ ਵੈਣ ਮੈਂ ਕਰਨ ਲੱਗਾ। ਅਕਬਰ ਦੇ ਪਾਕ ਬਾਬੇ ਮੈਦਾਨ ਕਰਬਲਾ 'ਚ ਆਪਣੇ ਕਾਤਲ ਨਾਲ ਇੱਕ ਗੱਲ ਕੀਤੀ, ਜਿਤਨੇ ਮੁਕਾਉਣੀਆਂ ਵੇਖਿਆ ਮੇਰੇ ਪਾਸੇ। ਮੈਂ ਫਿਰ ਆਖਣ ਲੱਗਾ, ਅਕਬਰ ਦੇ ਪਾਕ ਬਾਬੇ ਪੁੱਤਰਾਂ ਮੋਏ ਹੁਸੈਨ, ਭਰਾਵਾਂ ਮੋਏ ਹੁਸੈਨ, ਆਪਣੇ ਕਾਤਲ ਨਾਲ ਇੱਕ ਗੱਲ ਕੀਤੀ। ਮੈਂਬਰ ਤੇ ਖਲੋਤਾ, ਸੱਤਰ ਮੈਂ ਤੇਰੀ ਝੋਲੀ 'ਚ ਰੱਖਣ ਲੱਗਾ, ਜਿਹੜਾ ਨੀਤ ਗਿਆ ਹੈ ਉਹਦੀ ਹਾਏ ਬੇਵੱਸ ਨਿਕਲੇਗੀ। ਅਕਬਰ ਦੇ ਬਾਬੇ ਆਪਣੇ ਕਾਤਲ ਨਾਲ ਇੱਕ ਗੱਲ ਕੀਤੀ। ਗੱਲ ਬੜੀ ਔਖੀ ਹੈ, ਬਜ਼ੁਰਗਾਂ ਦਾ ਲਿਖਿਆ ਵੈਣ ਹੈ, ਪਤਾ ਨਹੀਂ ਕਿਹੜੇ ਕਬੂਲੀਅਤ ਦਾ ਵਰਤਾ। ਅਕਬਰ ਦਾ ਬਾਬਾ ਆਪਣੇ ਕਾਤਲ ਦੇ ਪਾਸੇ ਰਿਛਾਏ, ਬਜ਼ਾਹਰ ਆਖਰੀ ਵਕਤ ਸੀਅਤ ਦੀ ਗੱਲ ਕੀਤੀ। ਸੈਯਦਾ ਦੇ ਘਰ ਕਤਲ ਨਾ ਸਾਹਮਣੇ ਭੇਣਾ ਦੇ, ਸਤਰ ਮੈਂ ਪੜ ਗਿਆ, ਫਿਰ ਮੈਂ ਦੁਹਰਾ ਦੇਣਾ, ਅੱਲਾ ਕਰੇ ਤੇ ਥੋੜੀ ਸਾਰੇ ਦੀ ਹਾਈ ਨਿਕਲ ਜਾ। ਸਾਹਮਣੇ ਤੇ ਕੰਧ ਕਰਕੇ ਖੰਜਰ ਚਲਾਏ, ਸੈਯਦਾ ਦੇ ਮੇਰੀ ਧੀ ਆ ਗਈ ਏ, ਆਏ ਕੋਲ ਮੇਰੇ ਨਾ ਹੱਥ ਜ਼ੁਲਫਾਂ ਵਿੱਚ ਪਾਏ। ਲੇਕਿਨ ਸਤਰ ਮੈਂ ਬੜੀ ਔਖੀ ਪੜਨ ਲਗਾ, ਕਾਤਲ ਦੇ ਪਾਸੇ ਰਿਠਾਏ, ਸੈਯਦਾ ਦੇ ਘਰ ਕਤਲ ਨਾ ਸਾਹਮਣੇ ਭੇੜਾ ਦੇ, ਕੰਧ ਕਰਕੇ ਖੰਜਰ ਚਲਾਏ, ਸੈਯਦਾ ਦੇ ਮੇਰੀ ਧੀ ਆ ਗਈ ਏ, ਆਏ ਕੋਲ ਮੇਰੇ ਨਾ ਹੱਥ ਜ਼ੁਲਫਾਂ ਵਿੱਚ ਪਾਏ। ਅਗਲੀ ਗੱਲ ਆ ਖਾਂਦਣੀ ਸੈਯਦਾ ਦੀ, ਸੈਯਦਾ ਦੇ ਕਿਉਂ ਕਤਲ ਕਰੇ ਨਾਏ, ਕੁਛ ਕਿਉਂ ਜ਼ਾਲਿਮ ਕੁਝ ਤਾਂ ਹਯਾਏ, ਸੈਯਦਾ ਦੇ ਮੈਂ ਕੀ ਕਰਨਾ ਏ, ਇਸ ਦੁਨੀਆ ਤੇ ਜਿੱਥੇ ਨਹੀਂ ਅਬਾਸ ਫਿਰਾਏ। ਬਿਸਮਿਲ੍ਲਾ ਕਰਾਂ, ਜ਼ਿੰਦਗੀ ਹੋਵੇ ਕਿਸੇ ਕੰਮ ਕਰੋ, ਬਸ ਜ਼ਿਆਦਾ ਨਹੀਂ। ਸਾਹਿਬੇ ਮੁਆਲੀਆ ਸੁਲਤਾਨ ਦੀ ਇੱਕ ਰਿਵਾਇਤ, ਉਸ ਦੇ ਬਾਅਦ ਮੈਂ ਕਰਾਂਗਾ ਤੇ ਅਲਮ ਪਾਕਸ਼ਰੀ ਪਾਕ ਦੀ ਮਾਲਕ ਦੀ ਉੱਥੇ ਆ ਜਾਵੇ। ਸਲਾਮ ਕੀਤਾ, ਸਲਾਮ ਕੀਤਾ,
ਔਖਾ 4 ਸਾਲਾਂ ਦੀ ਧੀ ਕੋਲੋਂ ਵਿਦਾ ਲਈ ਅੱਖਾਂ ਦੇ ਸਾਹਮਣੇ ਪਾਕ ਸਹਿਣ ਦਾ ਇੱਕ ਮੁਕੱਦਸ ਰਿਵਾਜ ਆਪਣਾ ਹੈ ਮਿੰਬਰ ਤੇ ਖਲੋਤਾ ਪਾਸੇ ਸੈਯਦ ਜ਼ਖਮੀ ਹੱਥ ਨਾਲ ਕੀਤ ਅਕਲ ਮਾਰ ਕੇ ਅਕਬਰ ਅੱਬਾਸ ਦਾ ਸਮ ਕਿਨ ਗਏ ਸਦਕੇ ਜਾਵਾ ਯਾਰ ਨੀਂਦ ਕੇ ਬੈਠੋ ਨਾ ਹਾਲ ਨਿਕਲਣੀ ਚਾਹੀਦੀ ਹੈ ਨਾ ਅਕਬਰ ਅੱਬਾਸ ਦਾ ਸਮ ਕਿਨ ਗਏ ਮੌਲ ਫਰਮਾਇਆ ਕਿ ਕੋਈ ਸਜੇ ਪਾਸੋਂ ਆਵੇ ਦਾ ਕੋਈ ਆ ਕੇ ਮੇਰੀ ਰਗਾਬ ਨੱਪਦਾ ਹੈ ਕੋਈ ਬਾਗ ਨੱਪਦਾ ਮੌਲ ਫਰਮਾਇਆ ਅੱਜ ਮੇਰੇ ਚੜਾਵਣ ਵਾਲੇ ਕਿਨ ਗਏ ਅਜਾ ਗੱਲ ਮੁੱਕੀ ਨਹੀਂ ਕਿਨ ਗਏ ਜਾਂ ਅਚਾਨਕ ਤੁਹਾਡੇ ਮੁਕੱਦਰ ਤੇ ਸਲਾਮ ਕਰਨਾ ਇਹ ਸਲਾਮ ਮੈਂ ਪਤਾ ਕਿਉਂ ਕੀਤਾ ਹੈ ਕੁਰਾਨ ਦੀ ਇੱਜ਼ਤ ਦੀ ਕਸਮ ਹੈ ਤੁਸੀਂ ਉਸ ਬੀਬੀ ਨੂੰ ਆਪਣੇ ਘਰ ਮਹਿਮਾਨ ਬਣਾਏ ਜਿਹਦੀ ਔਲਾਦ ਨੂੰ ਲੋਕਾਂ ਮਹਿਮਾਨ ਬਣਾ ਕੇ ਲੁੱਟੇ ਆ ਸਦਕੇ ਜਾਵਾਂ ਜ਼ਿੰਦਗੀ ਉਹ ਕਿਸੇ ਦਾ ਮਿੱਤ ਨਾ ਰਹੋ ਬਿਸਮਿਲਲਾ ਕਰਾ ਮਾਲਕ ਅੱਲਾ ਬੜੀ ਤਰਾਦੀ ਹੋ ਮਾਨ ਇਹ ਹੱਕ ਬਣ ਦਾ ਸ਼ਰੀਫ ਲੋਕ ਬੈਠੇ ਹੋ ਮਕਾਨੀਆਂ ਜ਼ਿਆਦਾ ਨਹੀਂ ਦੋ ਫਿਕਰੇ ਬੈਣ ਦੇ ਅੱਖਾਂ ਲਗਾ ਵੇਖਿਆ ਮੇਰੇ ਪਾਸੇ ਜੰਗ ਸੋਹਣੀ ਪੇ ਕਰਦੇ ਆ ਜਾਂ ਅਚਾਨਕ ਇੱਕ ਪਾਸਿਓਂ ਆਵਾਜ਼ ਹੁਸੈਨ ਨਾਨੇ ਨੂੰ ਉਮਤ ਬੜੀ ਪਿਆਰੀ ਆਈ ਇਹ ਤੋਂ ਜਲਦੀ ਨਹੀਂ ਕਰ ਸਕਦਾ ਇਹ ਅੱਲਾ ਸੁਣਾਏ ਬਾਦ ਇੱਕ ਚਿੱਠੀ ਦੀ ਜਾਤ ਤੇ ਮੇਰੇ ਮੌਲ ਲੈ ਬੈਠੇ ਲੇਕਿਨ ਲਥੇ ਇੰਜ ਨਹੀਂ ਜ਼ਖਮੀ ਇਤਨੇ ਆਏ ਸਾਹਿਬ ਮੌਲ ਨੇ ਸਭ ਤੈਨ ਦਾ ਜ਼ਿਕਰ ਪੜਨ ਲੱਗਾ ਮਾਫੀ ਦਿਆ ਜੀ ਮੇਰੀ ਸਹਿਣ ਬਾਦ ਤੁਸਾਂ ਦੀ ਮਾਫ ਕਰਿਆ ਜੀ ਮੇਰੇ ਕੋਲ ਮੁਕਵਾਦ ਅੱਲਾ ਸੁਣਾਏ ਨਹੀਂ ਤੇ ਨਾਮ ਹੈ ਜਿਸ ਦੇ ਬਾਦ ਲੋਕਾਂ ਸੁਣਾ ਕੋਈ ਅੱਗੇ ਨਾਮ ਹੀ ਪਿੱਛੇ ਮੈਂ ਕੁਰਾਨ ਤੇ ਹੱਥ ਰੱਖ ਕੇ ਮੈਨੂੰ ਆਨ ਉਹ ਹੀ ਰਿਵਾਇਤ ਪੜਨ ਲੱਗਾ ਕਿ ਬਾਬਾ ਕਰਬਲਾ ਦੇ ਮੈਦਾਨ 'ਚ ਇੱਕ ਟਿੱਪੇ ਦੀ ਟੇਕ ਨਾਲ ਅੱਖਾਂ ਬੰਦੇ ਅਸਮਾਨ ਦੇ ਪਾਸੇ ਮੌਨ ਲੱਭਾ ਤੇ ਕੁਝ ਮਨਾ ਜਾਤਾ ਹੈ ਬਿਲਕੁਲ ਚੁੱਪ ਨਾ ਹਰਕਤ ਕਰਦਾ ਹੈ ਬਿਲਕੁਲ ਹਰਕਤ ਨਹੀਂ ਇਸ ਲਈ ਕਾਫੀ ਸਾਲ ਤੱਕ ਅਕਬਰ ਦਾ ਬਾਬਾ ਇੰਜ ਰਹੇ ਨਾ ਇਹਨਾਂ ਕੁੱਤਿਆਂ ਦੇ ਆਸੇ ਪਾਸੇ ਵੇਖਿਆ ਤੇ ਇਹਨਾਂ ਸ਼ੋਰ ਸ਼ੁਰੂ ਕਰ ਦਿੱਤਾ ਇਹਨਾਂ ਇੱਕ ਦੇਵੀ ਨੂੰ ਆਖਿਆ ਇਹਨਾਂ ਆਖਿਆ ਅਕਬਰ ਦਾ ਬਾਬਾ ਜ਼ਖਮੀ ਜੋ ਖਾਈ ਪੁੱਤਰਾਂ ਦੇ ਜ਼ਖਮ ਆਏ ਨੇ ਬਿਰਾਵਾਂ ਦੇ ਜ਼ਖਮ ਆਏ ਇਹਨਾਂ ਕਿ ਸਾਨੂੰ ਲੱਗਦਾ ਹੈ ਜੋ ਹੁਸੈਨ ਦੁਨੀਆਂ ਤੋਂ ਟੁਰ ਗਈ ਹੈ ਆਦਨ ਕਾਫੀ ਦੇਰ ਹੋ ਗਈ ਹੈ ਤੇ ਹੁਸੈਨ ਬੋਲਿੰਦਾ ਨਹੀਂ ਹਰਕਤ ਨਹੀਂ ਕਰਦਾ ਅੱਖਾਂ ਵੀ ਬੰਦ ਨੇ ਇਹਨਾਂ ਕਿ ਪਤਾ ਕਰੋ ਜੋ ਹੁਸੈਨ ਜੀਂਦਾ ਜਾਂ ਕੋਈ ਨਾ ਹੁਣ ਮਾਫੀ ਦੇ ਦੇ ਵੇਖੇ ਮੇਰੇ ਪਾਸੇ ਰੋਣਾ ਜਾਂ ਆਏ ਕਰਨਾ ਤੇਰੇ ਮੁਕੱਦਰ ਦੀ ਬਾਤ ਹੈ ਇਹਨਾਂ ਕਿ ਪਤਾ ਕਰੋ ਹੁਸੈਨ ਜੀਂਦਾ ਜਾਂ ਕੋਈ ਨਾ ਤੁਹਾਡੇ ਤੇ ਸਵਾਲ ਕਰਾਂਗਾ ਇੱਥੇ ਕਰਨ ਲਈ ਤਾਂ ਬਹੁਤ ਸਮਾਂ ਹੋਵੇ ਕੋਈ ਚੋਖਾ ਜ਼ਖਮੀ ਉੱਥੇ ਸਾਹਮਣੇ ਬਾਜ਼ਾਰ ਜਾਣ ਪਵੇ ਤੇ ਬੇਹੋਸ਼ ਹੋ ਜਾਏ ਜੇ ਪਤਾ ਕਰਨਾ ਹੋਵੇ ਤੇ ਜੀਂਦਾ ਜਾਂ ਕੋਈ ਨਾ ਕਿਹੜਾ ਤਰੀਕਾ ਹੈ ਜਾਂ ਉਹਦੀਆਂ ਨਬਜ਼ਾਂ ਤੇ ਹੱਥ ਰੱਖਿਆ ਜਾਵੇਗਾ ਜਾਂ ਉਹਦੇ ਮੂੰਹ ਤੇ ਪਾਣੀ ਛਿੜਕਾਇਆ ਜਾਏਗਾ ਇਹ ਤਰੀਕਾ ਹੈ ਪਤਾ ਕਰਨਾ ਹੋਵੇ ਜੀਂਦਾ ਜਾਂ ਕੋਈ ਨਾ ਹੁਣ ਰੱਖ ਮੇਰੇ ਸੱਤ ਗੁਰਾਂ ਜਿਹੜਾ ਮੇਰਾ ਅਹਿਲ ਸੁਨਤ ਗੁਰਾਂ ਬੈਠਾ ਇਹ ਵਜ੍ਹਾ ਹੀ ਸਾਡੀ ਮਾਤਮ ਕਰਨ ਦੀ ਇਹ ਵਜ੍ਹਾ ਹੀ ਸਾਡੇ ਮਿੱਟੀਆਂ ਦੇ ਬਹਿ ਕਰਾਉਣ ਦੀ ਇਹਨਾਂ ਇੱਕ ਮਲਾਉਣ ਨੂੰ ਭੇਜਿਆ ਜਿਹਦਾ ਨਾਮ ਤਾਰੀਖ ਨੇ ਕੰਧੀ ਮਲਾਉਣ ਲਿਖੇ ਇਹਨਾਂ ਭੇਜਿਆ ਜਾ ਪਤਾ ਕਰ ਹੁਸੈਨ ਜੀਂਦਾ ਜਾਂ ਕੋਈ ਨਾ ਇਹ ਕੰਧੀ ਮਲਾਉਣ ਤੁਰੇ ਮੈਂ ਪਤਾ ਕਰਾਂ ਹੁਸੈਨ ਜੀਂਦਾ ਜਾਂ ਕੋਈ ਨਾ ਮਾਫੀ ਦੇ ਦੇ ਲਫ਼ਜ਼ ਔਖਾ ਹੈ ਇਹ ਅਕਬਰ ਦੇ ਬਾਬੇ ਦੇ ਕਰੀਬ ਆਏ ਤਰੇ ਕਦਮ ਅਕਬਰ ਦੇ ਬਾਬੇ ਤੋਂ ਦੂਰ ਆਏ ਇਹਦੇ ਹੱਥ ਖਾਲੀ ਆਏ ਕੁਰਾਨ ਤੇ ਮੇਰਾ ਹੱਥ ਏ ਇਸ ਬੇਹਯਾ ਨੇ ਆ ਕੇ ਨਾ ਨਬਜ਼ਾਂ ਦੇ ਹੱਥ ਰਖਾਏ ਨਾ ਮੌਤ ਦੇ ਪਾਣੀ ਛਿੜਕਾਏ ਅਕਬਰ ਦੇ ਬਾਬੇ ਤੋਂ ਤਰੇ ਕਦਮ ਦੂਰ ਆਈ ਸਾਹਿਬੇ ਕਿਤਾਬ ਲਿਖਦੇ ਇਸ ਜ਼ਮੀਨ ਦੇ ਸੱਜੇ ਦਿੱਠੇ ਵੱਧ ਖੱਬੇ ਦਿੱਠੇ ਹੋਰ ਤਾਂ ਕੋਈ ਸ਼ੈ ਨਹੀਂ ਇੱਕ ਨੌ ਕਲਵਜ਼ ਨਹੀਂ ਪੱਥਰ ਹੀ ਕੋ ਨਜ਼ਰ ਆਏ ਸੱਚਾ ਹੈ ਪੱਥਰ ਫਿਦਾ ਜੈਨ ਕਰਕੇ ਬੁਲੰਦ ਕਰੇਂਦਾ ਪਿਆ
اجا حق فضا چاہیے خیمے دے چون سالا دی بی بی نکے نکے حق جوڑ کے دے سجا دعا مانگ انشاءاللہ مینوں موت آ جائے سر کے یار تیرا مزاج نہ اپنا سجا دعا مانگ اکبر دے بابے دی پیشانی رنگین ہو گئی ہے میرے بابا مدینے دے پاس موگی پے اچا وین کر کے نا نا دین بچ گئی حسین آ گئے جتھے وعد نال عہد بننا اس تو زیادہ عہد تا بھریا میرے کول نہ سی کوئی نہیں گرمی دا موسم گرم ریت دا مسلا معافی دے آجے جنہیں دی نکی اولاد ہے انہاں دی واہائے جڑی نہ واجب نہیں ہو جاوے قرآن تے میرا ہاتھ ہے بین 17 قدماں تے تے نکی دھی ائی 9 قدماں تے ہاں نکی دھی ائی 9 قدماں تے 9 قدماں تے آ کے تسلیم دے بول نہ تے دے پاسے نہیں چھے ویکھیا دے بابا بابا آواز ای کون ادھی بابا تیری نکی دھی ہاں چلتی حسین قرآن میرا ہاتھ نے حسین بادشاہ پہلی ضرب ماری اور جوانا دوسری ضرب ماری جلدی نکلے ہاتھ جوڑے ہاتھ کٹ میرے پیوڑیا زلفا چوشا جنت نہ ہاتھ عباس ماتم حسین یا حسین یا حسین یا حسین یا حسین شاید زینب روندی کھڑی ہے جنا روندا کھڑا ہے لاش تل روندی کھڑی ہے جنا روندا کھڑا ہے لاش تین روندی کھڑی ہے جنا روندا کھڑا ہے
Ya Hussein, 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 Abbas de la jete, zahnab kya kya.
Abbas de la
ਸਭ ਕਹਿ ਗਈਏ ਅਬਾਸ ਲਾਸ਼ੇ ਤੇ ਏ ਜ਼ੈਨਬ ਕਹਿ ਗਈਏ ਅਬਾਸ ਦੇ ਲਾਸ਼ੇ ਤੇ ਅਕਬਰ ਵੀਰ ਮੇਰਾ ਹੈ ਮੈਂ ਜਾਣਾ ਤੇਰੇ ਨਾਲ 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 ਅਕਬਰ ਵੀਰ ਮੇਰਾ ਉਹ ਸਗਰਾਨੂ ਤੇਰੇ ਤੇ ਸਗਰਾਨੂ ਤੇਰੇ ਤੇ ਅਕਬਰ ਮਾਨ ਬੜਾ ਮੈਂ ਜਾਣਾ ਤੇਰੇ ਨਾਲ ਅਕਬਰ ਵੀਰ ਮੇਰਾ ਹੈ ਮੈਂ ਜਾਣਾ ਤੇਰੇ ਨਾਲ ਅਕਬਰ ਵੀਰ ਮੇਰਾ ਉਹ ਸਗਰਾਨੂ ਅਕਬਰ ਵੀਰ ਮੇਰਾ ਹੈ ਮੈਂ ਜਾਣਾ ਤੇਰੇ ਨਾਲ ਅਕਬਰ ਵੀਰ ਮੇਰਾ ਹੈ ਮੈਂ ਜਾਣਾ ਤੇਰੇ ਨਾਲ ਅਕਬਰ ਵੀਰ ਮੇਰਾ ਰੋਹਾ ਖਾਲੀ ਨੋ ਮੈਂ ਮੇਰਾ ਨਾਂ ਲਿਖ ਮਸ ਤੋਰਾ ਵਿੱਚ ਰੋਹਾ ਖਾਲੀ ਨੋ ਮੈਂ ਮੇਰਾ ਨਾਂ ਲਿਖ ਮਸ ਤੋਰਾ ਵਿੱਚ ਹੱਥ ਜੋੜ ਕੇ ਵਾਸਤੇ ਪਾਵਾਂ ਹੱਥ ਜੋੜ ਕੇ ਵਾਸਤੇ ਪਾਵਾਂ ਤੇਰੇ ਫਜ਼ਲ ਤੇਰਾ ਮੈਂ ਜਾਣਾ ਤੇਰੇ ਨਾਲ ਅਕਬਰ ਵੀਰ ਮੇਰਾ ਹੈ ਮੈਂ ਜਾਣਾ ਤੇਰੇ ਨਾਲ ਅਕਬਰ ਵੀਰ ਮੇਰਾ ਸੁਗਰਾਨਾ ਤੇਰੇ ਤੇ ਅਕਬਰ ਮਾਨ ਬੜਾ ਮੈਂ ਜਾਣਾ ਤੇਰੇ ਨਾਲ ਅਕਬਰ ਵੀਰ ਮੇਰਾ ਹੈ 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 ਮੈਂ ਜਾਣਾ ਤੇਰੇ ਨਾਲ ਅਕਬਰ ਵੀਰ ਮੇਰਾ ਬਾਬੇ ਦੀਆਂ ਭੈਣਾਂ ਚੱਲਿਆ ਕਲ ਸੋਮਰ ਕਰਿਆ ਜ਼ੈਨਬ ਬਾਬੇ ਦੀਆਂ ਭੈਣਾਂ ਚੱਲਿਆ ਕਲ ਸੋਮਰ ਕਰਿਆ ਜ਼ੈਨਬ
نگر او میں واج سکے نا کبرا میں واج سکے نا کبرا اکبر ویر میرا ہے میں جانا تیرے نال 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 اکبر ویر میرا گوہر سگرات سکینہ پھر نہ ملیا ویرا کو گوہر سگرات سکینہ پھر نہ ملیا ویرا کو اے اکبر اے اصغر ہوئے اکبر ویر میرا ہے میں جانا تیرے نال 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 اکبر ویر میرا زہرا جایا دایا سرا غازی زہرا جایا دایا سرا غازی زہرا جایا دایا سرا غازی زہرا جایا دایا سرا بسم اللہ الرحمن الرحیم اللہم صلی علی محمد و آل محمد السلام علیکم یا ابو عبد اللہ السلام علیکم یا ابن رسول اللہ السلام علیکم یا ابن امیر المومنین و ابن سید المسیح السلام علیکم یا ابن فاطمہ زہرا سیدات النساء العالمین السلام علیکم یا سار اللہ و ابن سار والی ترر ماتور السلام علیکم یا ابو عبد اللہ والا رواخ اللہ تی حلت بفنائک علیکم انی سلام اللہ ابدا ما بقی دو بقی لیل و نہار ملا جا لہ اللہ آخر الاخد من الزیاد قوم السلام اہل الحسین والا علی ابن الحسین والا اولاد الحسین والا صحاب الحسین اللہم خسان تول ظالمین باللہ نمینی و عبدہ بہی سمت ثانیہ و سالسہ والرابع اللہم علی جزیدہ حامسہ واللہ نو بید اللہ ابن زیاد و ابن مرجان او و عمر ابن سعد و شمرہ و آلہ بی سفیان و آلہ زیاد و آلہ مروان الى یوم القیام اللہم لکا الحمد و حمد شاکرین لکا لمصابی الحمدللہ العظیم الزیادی اللہم ارزقنی شفاعت الحسین یوم المرود و سبیدنی قدم صدق امدقام الحسین و سخاب الحسین
الذين بدلوا مجهم دون الحسين عليه السلام. بسم الله الرحمن الرحيم. بايا مولاي انشد ولا اله الا الله وحده لا شريك له واشهد ان محمدا عبده ورسوله الا حبيب الله واهله واشهد بايا مولا ان علي امير المؤمنين حجته والحسن حجته والحسين حجته ولي ابن الحسين حجته ومحمد ابن علي حجته وجعفر ابن حجته وموسى ابن جعفر حجته وعلي ابن حجته ومحمد ابن علي حجته کریم اللہ رحیم اللہ رحمان اللہ میرے مالک و خالق جو کو ذکر ذکار کیتا میرے پاک پرور دی کرم نظر نیاز اعتماد کیتا میرے مالک حق دی بار گار کی تحفہ حدیثن پیش کرنا میرے مالک قبول فرمائے میرے اللہ تعالی جو اجر و ثواب ملے محمد والے محمد بار گار اپنے حق دے نام دی بار گار کی تحفہ حدیثن پیش کرنے میرے کریم اللہ رحیم اللہ رحمان اللہ محمد والے محمد دی عزت عظمت واسطے میرے پاک پرور دی کار اج دے دین دا واسطے میرے اللہ سٹ حقیقی وارث امام زمانہ بات دے میرے اللہ محمد والے محمد دی عزت عظمت واسطے میرے پاک پرور دی کار اج دے دین دا واسطے میرے اللہ مولا حسین بادشاہ دے اخری سجدے دا واسطے میرے پاک مالک جنت دے وچ چ پاتے سیدھا نہیں ہے دعا منگی دی چلو جی شاباش